Hello students, Master Cadre Subject English. You all are most welcome in your own YouTube channel Preparation with RJ. This YouTube channel for online preparation, this YouTube channel especially for Master Cadre Subject English, SST, Punjab Patwari, PSTET, CTET, STET. Don't forget to like, subscribe and share your own channel Preparation with RJ. Students, we have also Telegram groups related to English Master Cadre. Then go to your Telegram and join your groups. Name Preparation with RJ Sure Success Linguistic, Preparation with RJ Literature, as well as Preparation with RJ YouTube channel. Students, ਇਹ ਚੈਨਲਸ ਨੇ ਜੋ ਗਰੁੱਪ ਨੇ ਜੋ ਇਸ ਦੇ ਵਿੱਚ ਬਹੁਤ ਸਟੂਡੈਂਟਸ ਐਡ ਨੇਗੇ ਤੇ ਸਾਰੇ ਸਟੂਡੈਂਟਸ ਨੇ ਜਿਹੜੇ ਇਸ ਦੇ ਵਿੱਚ ਕੁਇਜ਼ ਫਾਰਮ ਦੇ ਵਿੱਚ ਕੁਐਸਚਨ ਪੁੱਟ ਕਰਦੇ ਨੇਗੇ। ਕਾਫੀ ਸਟੂਡੈਂਟਸ ਨੇ ਜੋ ਮਟੀਰੀਅਲ ਵੀ ਸ਼ੇਅਰ ਕਰਦੇ ਨੇਗੇ। ਇਸ ਤੋਂ ਬਿਨਾ ਮੇਰੇ ਦੁਆਰਾ ਤਾਂ ਮਟੀਰੀਅਲ ਸ਼ੇਅਰ ਕੀਤਾ ਹੀ ਜਾਂਦਾ ਹੈ। ਸੋ ਇਹ ਚੈਨਲ ਨੂੰ ਜ਼ਰੂਰ ਜੁਆਇਨ ਕਰੋ ਤਾਂ ਜੋ ਤੁਹਾਡੇ ਪੇਪਰ ਦੇ ਵਿੱਚ ਜੋ ਹੈਲਪ ਹੋ ਸਕੇ। ਸੋ ਡੋਂਟ ਫੋਰਗੇਟ ਟੂ ਜੁਆਇਨ ਦਿਸ ਚੈਨਲ ਐਜ਼ ਵੈਲ ਐਜ਼ ਸਬਸਕ੍ਰਾਈਬ ਅਵਰ YouTube ਚੈਨਲ ਪ੍ਰੈਪਰੇਸ਼ਨ ਵਿਦ RJ। ਆਪਣੇ ਫਰੈਂਡਸ ਨਾਲ ਵੀ ਸ਼ੇਅਰ ਕਰੋ ਇਸ ਚੈਨਲ ਨੂੰ ਤਾਂ ਕਿ ਮੈਨੂੰ ਵੀ ਹੌਸਲਾ ਹੋਵੇ। ਹਾਂਜੀ ਸਟੂਡੈਂਟਸ, ਭੁੱਲਣਾ ਨਹੀਂ ਤੁਸੀਂ ਇਸ ਚੈਨਲ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਤਾਂ ਕੀਤਾ ਹੀ ਹੋਇਆ ਤੁਸੀਂ, ਠੀਕ ਹੈ। ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਨੋਟੀਫਿਕੇਸ਼ਨ ਮਿਲਦਾ ਰਹੇ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਨੂੰ ਚੰਗਾ ਲੱਗਿਆ, ਮਾੜਾ ਲੱਗਿਆ, ਜਿਵੇਂ ਵੀ ਲੱਗਿਆ ਤੁਹਾਨੂੰ ਫੀਡਬੈਕ ਜ਼ਰੂਰ ਦਿਆ ਕਰੋ ਕਿਉਂਕਿ ਇਸ ਦੇ ਨਾਲ ਮੈਨੂੰ ਮੋਟੀਵੇਸ਼ਨਲ ਮਿਲਦੀ ਆ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਕਿਸੇ ਪਰਟੀਕੂਲਰ ਟੌਪਿਕ ਦੇ ਉੱਤੇ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਉਹ ਵੀ ਲਿਖ ਕੇ ਭੇਜ ਸਕਦੇ ਹੋ। ਮੈਂ ਆਪਣਾ 101% ਟਰਾਈ ਕਰੂੰਗੀ ਕਿ ਮੈਂ ਤੁਹਾਡੇ ਸੁਜੈਸਟ ਕੀਤੇ ਗਏ ਟੌਪਿਕ ਦੇ ਉੱਤੇ ਵੀਡੀਓ ਜ਼ਰੂਰ ਬਣਾਵਾਂ, ਡੈਫੀਨੇਟਲੀ ਟਰਾਈ ਕਰਾਂ, ਠੀਕ ਹੈ ਜੀ। ਪਰ ਮੈਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਨ ਦੇ ਲਈ ਤੁਹਾਡੇ ਕਮੈਂਟਸ ਦੀ ਜ਼ਰੂਰਤ ਹੈ, ਤੁਹਾਡੇ ਲਾਈਕਸ ਦੀ ਜ਼ਰੂਰਤ ਹੈ। ਸੋ ਡੋਂਟ ਫੋਰਗੇਟ ਟੂ ਕਮੈਂਟ ਐਂਡ ਲਾਈਕ। ਲੈਟਸ ਸਟਾਰਟ। ਹਾਂਜੀ, our today topic is top 50 MCQs as a request of one of my channel subscriber. So I make this video top 50 MCQs. MCQ first. Actually ਆਪਾਂ ਇਹਨੂੰ MCQ ਨਹੀਂ ਕਹਿ ਸਕਦੇ, ਜਸਟ ਕੁਐਸਚਨ ਐਂਡ ਆਨਸਰ ਕਹਿ ਸਕਦੇ ਹਾਂ। ਵਨ ਲਾਈਨਰ ਟਾਈਪ ਜਾਂ ਲੀਨੀਅਰ ਟਾਈਪ ਕੁਐਸਚਨਸ ਆਨਸਰ ਕਹਿ ਸਕਦੇ ਹਾਂ। ਇਸ ਦੇ ਵਿੱਚ ਕੋਈ ਆਪਸ਼ਨਸ ਨਹੀਂ ਹੈਗੇ, ਜਸਟ ਓਨਲੀ ਆਨਸਰ ਹੈ। ਤੁਸੀਂ ਸਿਰਫ ਜਿਵੇਂ ਕਿ ਮੈਂ ਤੁਹਾਨੂੰ ਸ਼ੋ ਕਰ ਰਹੀ ਹਾਂਗੀ ਐਵੇਂ ਤੁਸੀਂ ਕੁਐਸਚਨ ਪੜ੍ਹ ਕੇ ਆਪਣੇ ਆਪ ਆਨਸਰ ਟਰਾਈ ਕਰੋ, ਉਸ ਤੋਂ ਬਾਅਦ ਮੇਰਾ ਆਨਸਰ ਸੁਣੋ, ਠੀਕ ਹੈ ਜੀ। ਐਵੇਂ ਪ੍ਰੈਕਟਿਸ ਕਰ ਸਕਦੇ ਹੋ ਤੁਸੀਂ। Who is the center character of the Anand's trilogy? ਆਨੰਦ ਜੋ ਮੁਲਕ ਰਾਜ ਆਨੰਦ ਤੁਹਾਡੇ ਸਿਲੇਬਸ ਦੇ ਵਿੱਚ ਇੰਡੀਅਨ ਰਾਈਟਰ ਹੈ, ਉਹਨਾਂ ਦੀ ਟਰਾਇਲੋਜੀ ਹੈ ਜੋ ਉਸਦਾ ਸੈਂਟਰ ਕਰੈਕਟਰ ਦਾ ਨਾਮ ਕੀ ਹੈ। ਉਸਦੀ ਜੋ ਟਰਾਇਲੋਜੀ ਹੈ, ਤਿੰਨ ਟਰਾਇਲੋਜੀ ਨੇ, ਤਿੰਨ ਨੇਗੀ ਜੋ ਟਰਾਇਲੋਜੀ ਦਾ ਮਤਲਬ ਹੀ 3 ਹੋ ਗਈਆਂ, ਠੀਕ ਹੈ। ਉਸ ਦੇ ਵਿੱਚ ਇੱਕ ਹੀ ਕਾਮਨ ਸੈਂਟਰ ਕਰੈਕਟਰ ਹੈ, ਉਸਦਾ ਨਾਮ ਕੀ ਹੈਗਾ ਜੀ? ਲਾਲ ਸਿੰਘ। ਹਾਂਜੀ ਨੈਕਸਟ ਕੁਐਸਚਨ, ਹੂ ਗਿਵ ਦਾ ਟਾਈਟਲ ਗੁਰੂਦੇਵ ਟੂ ਰਵਿੰਦਰਨਾਥ? ਹਾਂਜੀ ਇਹ ਲਾਸਟ ਤੋਂ ਲਾਸਟ ਈਅਰ ਮੇ ਬੀ 60 ਦੀਆਂ ਪੋਸਟਾਂ ਜਾਂ 35-82 ਦੇ ਕਿਸੇ ਇੱਕ ਪੋਸਟ ਦੇ ਵਿੱਚ ਇਹ ਕੁਐਸਚਨ ਆਇਆ ਸੀਗਾ ਪੇਪਰ ਦੇ ਵਿੱਚ। ਹੂ ਗਿਵ ਦਾ ਟਾਈਟਲ ਗੁਰੂਦੇਵ ਟੂ ਰਵਿੰਦਰਨਾਥ ਟੈਗੋਰ ਨੂੰ ਗੁਰੂਦੇਵ ਦਾ ਟਾਈਟਲ ਕਿਸ ਨੇ ਦਿੱਤਾ? ਆਨਸਰ ਹੈਗਾ ਆਪਣਾ ਮਹਾਤਮਾ ਗਾਂਧੀ। ਹਾਂਜੀ ਮਹਾਤਮਾ ਗਾਂਧੀ ਨੇ। ਔਰ ਇਸ ਦੇ ਓਪੋਜ਼ਿਟ ਵੀ ਇੱਕ ਕੁਐਸਚਨ ਬਣਦਾ ਹੈਗਾ ਕਿ ਰਵਿੰਦਰਨਾਥ ਟੈਗੋਰ ਨੂੰ ਗੁਰੂਦੇਵ ਦਾ ਟਾਈਟਲ ਸੀ ਜੋ ਮਹਾਤਮਾ ਗਾਂਧੀ ਨੇ ਦਿੱਤਾ ਸੀ, ਔਰ ਰਵਿੰਦਰਨਾਥ ਟੈਗੋਰ ਨੇ ਮਹਾਤਮਾ ਗਾਂਧੀ ਨੂੰ ਮਹਾਤਮਾ ਦਾ ਟਾਈਟਲ ਦਿੱਤਾ ਸੀ। ਹਾਂਜੀ ਇਹ ਟਾਈਟਲ ਹੈ ਜੋ ਮਹਾਤਮਾ ਦਾ ਟਾਈਟਲ ਰਵਿੰਦਰਨਾਥ ਟੈਗੋਰ ਨੇ ਦਿੱਤਾ ਹੋਇਆ ਗਾਂਧੀ ਜੀ ਨੂੰ, ਔਰ ਗਾਂਧੀ ਨੇ ਦਿੱਤਾ ਹੋਏਗਾ ਰਵਿੰਦਰਨਾਥ ਟੈਗੋਰ ਨੂੰ ਗੁਰੂਦੇਵ ਦਾ ਟਾਈਟਲ। ਹਾਂਜੀ ਇਹ ਯੂਜ਼ਫੁਲ ਹੈ ਤੁਹਾਡੇ ਲਈ। ਹਾਂਜੀ ਨੈਕਸਟ ਕੁਐਸਚਨ, into how many parts is the fire on the mountain divide? ਹਾਂਜੀ fire on the mountain ਹੈ ਜੋ ਕਿੰਨੇ ਪਾਰਟਸ ਦੇ ਵਿੱਚ ਡਿਵਾਈਡ ਕੀਤੀ ਗਈ ਆ? fire and the mountain ਹੈ ਜੋ ਲਿਖੀ ਗਈ ਹੈਗੀ ਆਪਣੀ ਅਨੀਤਾ ਦੇਸਾਈ ਦੁਆਰਾ। ਹਾਂਜੀ ਇਹ ਕਿੰਨੇ ਪਾਰਟਸ ਦੇ ਵਿੱਚ ਡਿਵਾਈਡ ਹੈ? ਡਿਵਾਈਡ into 3 parts। ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਮੂਵ ਟੂ ਨੈਕਸਟ ਕੁਐਸਚਨ, ਟਾਈਗਰ ਇਜ਼ ਦਾ ਸੈਂਟਰ ਕਰੈਕਟਰ ਇਨ ਦਾ ਨੋਵਲ? ਹਾਂਜੀ ਟਾਈਗਰ ਹੈ ਜੋ ਉਹ ਕਿਸ ਨੋਵਲ ਦਾ ਸੈਂਟਰ ਕਰੈਕਟਰ ਹੈ? ਹਾਂਜੀ ਸੈਂਟਰ ਕਰੈਕਟਰ ਹੈ ਉਹ ਆ ਟਾਈਗਰ ਫॉर ਮਾਲਗੁਡੀ। ਹਾਂਜੀ ਇਹ ਟਾਈਗਰ ਫॉर ਮਾਲਗੁਡੀ ਦਾ ਜੋ ਸੈਂਟਰ ਕਰੈਕਟਰ ਹੈ ਟਾਈਗਰ ਹੈ। ਲਰਨ ਕਰਨਾ ਈਜ਼ੀ ਆ ਕਿਉਂਕਿ ਜੋ ਵਰਕ ਹੈ ਨੋਵਲ ਹੈ ਉਸਦਾ ਨਾਮ ਵੀ ਟਾਈਗਰ ਤੇ ਆ ਤੇ ਔਰ ਸੈਂਟਰ ਕਰੈਕਟਰ ਵੀ ਟਾਈਗਰ ਹੈ। ਦਿਸ ਇਜ਼ ਰਿਟਨ ਬਾय ਆਰਕੇਨਾਰਾਇਨ। ਹਾਂਜੀ ਮੂਵ ਟੂ ਨੈਕਸਟ, which is ਸਰੋਜਨੀ ਨਾਇਡੂ's ਲਾਸਟ ਕਲੈਕਸ਼ਨ ਆਫ ਪੋਇਮਸ? ਹਾਂਜੀ ਸਰੋਜਨੀ ਨਾਇਡੂ ਦੀਆਂ ਲਾਸਟ ਕਲੈਕਸ਼ਨ ਆਫ ਜੋ ਪੋਇਮਸ ਨੇ ਉਹਨਾਂ ਦੇ ਉਸਦਾ ਨਾਮ ਦੱਸੋ। ਉਸਦਾ ਨਾਮ ਹੈ ਜੀ ਦ ਫੀਦਰ ਆਫ ਡੌਨ। ਦ ਫੀਦਰ ਆਫ ਦ ਡੌਨ ਇਜ਼ ਦ ਲਾਸਟ ਕਲੈਕਸ਼ਨ poems of Sarojini Naidu. Move to next question,
ਵੈਨ ਡਿਡ ਰਾਜਾ ਰਾਓ ਵਿਨ ਸਾਹਿਤਯ ਅਕਾਦਮੀ ਅਵਾਰਡ? ਰਾਜਾ ਰਾਓ ਨੂੰ ਸਾਹਿਤਯ ਅਕਾਦਮੀ ਅਵਾਰਡ ਹੈ ਜੋ ਕਦੋਂ ਮਿਲਿਆ? ਸਾਹਿਤਯ ਅਕਾਦਮੀ ਅਵਾਰਡ ਬਹੁਤ ਇੰਪੋਰਟੈਂਟ ਅਵਾਰਡ ਹੈ 1964 ਦੇ ਵਿੱਚ। ਹਾਂਜੀ, ਹੋਰ ਤੁਹਾਡੀ ਨੌਲੇਜ ਦੇ ਵਿੱਚ ਜੇ ਮੈਂ ਵਾਧਾ ਕਰਾਂ, ਜੋ ਰਾਜਾ ਰਾਓ ਆ ਉਹਨਾਂ ਨੂੰ ਸਾਹਿਤਯ ਅਕੈਡਮੀ ਅਵਾਰਡ ਤਾਂ ਮਿਲਿਆ ਹੀ ਮਿਲਿਆ ਸੀ 1964 ਦੇ ਵਿੱਚ, 1964 ਦੇ ਵਿੱਚ। ਇਸ ਤੋਂ ਬਿਨਾਂ ਉਹਨਾਂ ਨੂੰ ਮਿਲਿਆ ਸੀਗਾ ਪਦਮ ਭੂਸ਼ਣ। ਪਦਮ ਭੂਸ਼ਣ ਮਿਲਿਆ ਸੀਗਾ ਉਹਨਾਂ ਨੂੰ 1969 ਦੇ ਵਿੱਚ। ਹਾਂਜੀ, ਇਸ ਤੋਂ ਬਿਨਾਂ ਉਹਨਾਂ ਨੂੰ ਮਿਲਿਆ ਸੀ ਪਦਮ ਵਿਭੂਸ਼ਣ। ਪਦਮ ਵਿਭੂਸ਼ਣ ਮਿਲਿਆ ਸੀ ਉਹਨਾਂ ਨੂੰ 2007 ਦੇ ਵਿੱਚ। ਯਾਦ ਰੱਖ ਲੈਣਾ, ਜੋ ਪਦਮ ਵਿਭੂਸ਼ਣ ਹੈ ਉਹ ਤਾਂ ਮਿਲਿਆ ਸੀ 2007 ਦੇ ਵਿੱਚ, ਔਰ ਜੋ ਪਦਮ ਭੂਸ਼ਣ ਹੈ ਉਹ ਮਿਲਿਆ ਸੀ 1969 ਦੇ ਵਿੱਚ, ਔਰ ਸਾਹਿਤਯ ਅਕੈਡਮੀ ਅਵਾਰਡ ਮਿਲਿਆ ਸੀ 1964 ਦੇ ਵਿੱਚ। ਮੂਵ ਟੂ ਨੈਕਸਟ ਕੁਐਸਚਨ। Whose epitaph runs as here lies one who spared neither man nor God? ਹਾਂਜੀ, ਕਿਸ ਦੇ ਐਪੀਟਾਫ ਦੇ ਉੱਤੇ, ਕਵਰ ਦੇ ਉੱਤੇ ਲਿਖੀ ਗਈ ਹੈ ਲਾਈਨ here lies one who spared neither man nor God? ਬਹੁਤ ਇੰਪੋਰਟੈਂਟ ਲਾਈਨਸ ਨੇਗੀਆਂ। ਲਾਈਕ ਜੋ 3704 ਹੁਣ ਲਾਸਟ ਈਅਰ ਪੇਪਰ ਹੋਇਆ ਸੀ, ਹੁਣ ਵਾਲਾ ਪੇਪਰ ਹੋਇਆ ਸੀ, ਉਸ ਦੇ ਵਿੱਚ ਸ਼ੇਕਸਪੀਅਰ ਦੇ ਜੋ ਐਪੀਟਾਫ ਤੇ ਜੋ ਲਾਈਨਾਂ ਨੇਗੀਆਂ ਉਹ ਆਇਆ ਸੀ ਪੇਪਰ ਦੇ ਵਿੱਚ ਕੁਐਸਚਨ। ਤਾਂ ਇਹੋ ਜਿਹੇ ਕੁਐਸਚਨ ਜੋ ਅਕਸਰ ਪੇਪਰ ਦੇ ਵਿੱਚ ਆਉਂਦੇ ਰਹਿੰਦੇ ਨੇ, ਬਹੁਤ ਇੰਪੋਰਟੈਂਟ ਨੇ। ਹਾਂਜੀ, ਇਹ ਲਿਖਿਆ ਹੋਇਆ ਖੁਸ਼ਵੰਤ ਸਿੰਘ ਜੀ ਦੀ ਐਪੀਟਾਫ ਦੇ ਉੱਪਰ, ਯਾਦ ਰੱਖਣਾ ਜੀ, ਨੋਟ ਕਰ ਲੈਣਾ। ਨੈਕਸਟ ਕੁਐਸਚਨ ਹੈ ਵੈਨ A.K. ਰਾਮਾਨੁਜਨ ਗੌਟ ਅ ਸਾਹਿਤਯ ਅਕੈਡਮੀ ਅਵਾਰਡ? ਹਾਂਜੀ, A.K. ਰਾਮਾਨੁਜਨ ਜੀ ਨੂੰ ਸਾਹਿਤਯ ਅਕਾਦਮੀ ਅਵਾਰਡ ਹੈ ਜਦੋਂ ਕਦੋਂ ਮਿਲਿਆ? ਇਸ ਦਾ ਈਅਰ ਦੱਸੋ। ਹਾਂਜੀ, ਆਨਸਰ ਹੈਗਾ ਆਪਣਾ 1999 ਦੇ ਵਿੱਚ, 1999 ਦੇ ਵਿੱਚ A.K. ਰਾਮਾਨੁਜਨ ਨੂੰ ਸਾਹਿਤਯ ਅਕਾਦਮੀ ਅਵਾਰਡ ਹੈ ਜੋ ਮਿਲਿਆ। ਮੂਵ ਟੂ ਨੈਕਸਟ ਕੁਐਸਚਨ। ਹਾਊ ਮੈਨੀ ਕਲੈਕਸ਼ਨਸ ਆਫ ਸ਼ਾਰਟ ਸਟੋਰੀਜ਼ ਡਿਡ ਮੁਲਕ ਰਾਜ ਆਨੰਦ ਰਾਈਟ? ਮੁਲਕ ਰਾਜ ਆਨੰਦ ਜੀ ਨੇ ਕਿੰਨੀਆਂ ਸ਼ਾਰਟ ਸਟੋਰੀਜ਼ ਲਿਖੀਆਂ ਸੀਗੀਆਂ ਉਸ ਦੇ ਬਾਰੇ ਦੱਸਣਾ। ਆਨਸਰ ਹੈ 7 ਸ਼ਾਰਟ ਸਟੋਰੀ ਸੀ, ਬਹੁਤ ਇੰਪੋਰਟੈਂਟ ਸ਼ਾਰਟ ਸਟੋਰੀ ਨੇ ਇਹਨਾਂ ਦੀਆਂ। ਹਾਂਜੀ, ਮੂਵ ਟੂ ਨੈਕਸਟ ਕੁਐਸਚਨ। ਹੂ ਕੰਪੋਜ਼ ਦਾ ਨੈਸ਼ਨਲ ਐਂਥਮ ਆਫ ਇੰਡੀਆ? ਇੰਡੀਆ ਦਾ ਨੈਸ਼ਨਲ ਐਂਥਮ ਹੈ ਜੋ ਕਿਸ ਨੇ ਕੰਪੋਜ਼ ਕੀਤਾ? ਤੁਹਾਨੂੰ ਪਤਾ ਹੀ ਹੈ, ਰਵਿੰਦਰਨਾਥ ਟੈਗੋਰ ਜੀ ਨੇ ਆਪਣਾ ਇੰਡੀਆ ਦਾ ਜੋ ਨੈਸ਼ਨਲ ਐਂਥਮ ਹੈ ਉਹ ਕੰਪੋਜ਼ ਕੀਤਾ। ਹਾਂਜੀ, ਨੈਕਸਟ ਕੁਐਸਚਨ। ਬਲਰਾਮ ਇਜ਼ ਅ ਕੈਰੈਕਟਰ ਇਨ? ਬਲਰਾਮ ਕਿਸ ਵਰਕ ਦਾ ਕੈਰੈਕਟਰ ਹੈ? ਦ ਸਰਕਲ ਆਫ ਰੀਜ਼ਨ। ਦ ਸਰਕਲ ਆਫ ਰੀਜ਼ਨ ਦਾ ਬਹੁਤ ਇੰਪੋਰਟੈਂਟ ਹੈ। ਦ ਸਰਕਲ ਆਫ ਰੀਜ਼ਨ ਇਜ਼ ਰਿਟਨ ਬਾय ਅਮਿਤਾਭ ਘੋਸ਼। ਹਾਂਜੀ, ਨੈਕਸਟ ਕੁਐਸਚਨ। ਅ ਕਰੂਅਲ ਕੋਲੋਨਾਈਜ਼ਰ ਬੈਂਜਾਮਿਨ ਬਰਨਹੈਮ ਇਜ਼ ਕੈਰੈਕਟਰ ਇਨ? ਦ ਆਨਸਰ ਇਜ਼ ਸੀ ਆਫ ਪॉपीज। ਸੀ ਆਫ ਪॉपीज ਦਾ ਜੋ ਇਹ ਕਾਫੀ ਕਰੂਅਲ ਜੋ ਕੋਲੋਨਾਈਜ਼ਰ ਸੀ। ਹਾਂਜੀ, ਸੀ ਆਫ पॉपीज इज रिटन बाय अमिताभ घोष। When did Arundhati Roy win the Man Booker Prize? ਅਰੁੰਧਤੀ ਰਾਏ ਨੂੰ ਮੈਨ ਬੁਕਰ ਪ੍ਰਾਈਜ਼ ਕਦੋਂ ਮਿਲਿਆ, ਜਿਸ ਨੂੰ ਮਾਨ ਬੁਕਰ ਪ੍ਰਾਈਜ਼ ਵੀ ਕਿਹਾ ਜਾਂਦਾ ਹੈ? ਆਨਸਰ ਹੈ 1997, 1997 ਦੇ ਵਿੱਚ। ਬਹੁਤ ਇੰਪੋਰਟੈਂਟ ਹੈ ਵੀ। ਲੂਸੀਫਰ ਇਜ਼ ਅ ਕੈਰੈਕਟਰ ਇਨ? ਲੂਸੀਫਰ ਕਿਸ ਵਰਕ ਦੇ ਵਿੱਚ ਕੈਰੈਕਟਰ ਹੈ? ਡਾਕਟਰ ਫੌਸਟਸ ਦੇ ਵਿੱਚ। ਡਾਕਟਰ ਫੌਸਟਸ ਹੈ ਜੋ ਲਿਖਿਆ ਗਿਆ ਗਾ ਕ੍ਰਿਸਟੋਫਰ ਮਾਰਲੋ ਦੁਆਰਾ। ਹਾਂਜੀ, ਬਹੁਤ ਇੰਪੋਰਟੈਂਟ ਨੇ। ਜਿੰਨੇ ਵੀ ਕੁਐਸਚਨ ਨੇ ਤੁਹਾਨੂੰ ਲੈ ਕੇ ਆਈ ਹਾਂ ਮੈਂ, ਇਹ ਸਾਰੇ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਇਹਨਾਂ ਨੂੰ ਤੁਸੀਂ ਆਪਣੇ ਟਿਪਸ ਦੇ ਕਰ ਲਓ। ਪੇਪਰ ਦੇ ਵਿੱਚ 101% ਇਹੋ ਜਿਹੇ ਕੁਐਸਚਨ ਆਉਂਦੇ ਨੇ, ਬਟ ਮੋਡੀਫਾਈ ਹੋ ਕੇ ਆ ਸਕਦੇ ਨੇ, ਠੀਕ ਹੈ, ਤਾਂ ਕਰਕੇ ਤੁਸੀਂ ਉਸ ਨੂੰ ਹੈਂਡਲ ਕਰ ਸਕਦੇ ਹੋਗੇ। ਹਾਂਜੀ, ਨੈਕਸਟ ਕੁਐਸਚਨ। ਵੈਨ ਵਾਜ਼ ਵਿਲੀਅਮ ਸ਼ੇਕਸਪੀਅਰ ਬੋਰਨ? ਵਿਲੀਅਮ ਸ਼ੇਕਸਪੀਅਰ ਵਾਜ਼ ਬੋਰਨ ਔਨ 1564। ਹਾਂਜੀ, ਵਿਲੀਅਮ ਸ਼ੇਕਸਪੀਅਰ ਹੈ ਜੋ ਉਹਨਾਂ ਦਾ ਬਰਥ ਹੈ ਜੋ ਵੈਸੇ ਮੰਨਿਆ ਜਾਂਦਾ ਕਿ 23 ਅਪ੍ਰੈਲ ਬਰਥ ਹੈ। ਸਾਰੇ ਕਿਤੇ ਹੈ ਹੀ ਹੈ ਵੈਸੇ, ਇਹੀ ਕੁਐਸਚਨ ਦਾ ਆਨਸਰ ਬਣਦਾ ਗਾ, ਠੀਕ ਹੈ। और डेथ भी है जो 23 अप्रैल है। सेम डेट डेथ और सेम डेट बर्थ, ठीक है जी। और जो विलियम शेक्सपियर का जो डेथ ईयर है वो है 1616 इन यूनाइटेड किंगडम। बार्ड ऑफ एवॉन, इन बार्ड ऑफ एवॉन। हाँ जी, विलियम शेक्सपीयर वार्ड ऑफ एवॉन नाल भी काफ़ी ज़्यादा फेमस ने। नैक्सट क्वेश्चन। ग्रेव डिगर सीन टेक्स प्लेस इन? ग्रेव डिगर सीन टेक प्लेस इन? जो ग्रेव डिगर सीन है बहुत ज़्यादा इंपॉर्टेंट सीन हैगा। ग्रेव डिगर सीन, ये जो ग्रेव डिगर सीन है ये शो किया गया गा अपने हैमलेट दे विच। हैमलेट रिटन बाय विलियम शेक्सपियर। दिस इज अ ट्रेजेडी। बहुत इंपॉर्टेंट क्वेश्चन है। हाउ मैनी लेक्चर्स
डिड कोलरीज डिलीवर ऑन विलियम शेक्सपीयर। हाँ जी, विलियम शेक्सपीयर उत्ते एस.टी. कोलरीज ने किन्ने जो लैक्चर ने डिलीवर किए ने, बहुत इंपॉर्टेंट है, 43 लैक्चर्स। नैक्सट क्वेश्चन, हेदर मूवी बेस्ड ऑन विच प्ले। हेदर मूवी जो कि इस प्ले के उत्ते बेस्ड है, ये विलियम शेक्सपीयर के प्ले हैमलेट के उपर बेस्ड है। हू रिप्रजेंट फ्रेंडशिप इन द फेरी क्वीन। हाँ जी, फेरी क्वीन के QUEENE आएगा। हाँ जी, हू रिप्रजेंट फ्रेंडशिप इन द फेरी क्वीन, आंसर इज कैम्बल एंड टेलीमन। बहुत इंपॉर्टेंट ने यह क्वेश्चन पक्का आते हैं। हाँ जी, फेरी क्वीन है जो किस द्वारा लिखी गई है, एडमंड स्पेंसर द्वारा। हाँ जी, तो मैं दसदा कि एडमंड स्पेंसर, विलियम वर्ड्सवर्थ, एस.टी. कोलरीज, विलियम शेक्सपीयर के रिलेटेड मैं ऑलरेडी ही जो वीडियोज़ ने अपलोड कर चुकी हाँ, तो तुसी प्लेलिस्ट के उत्ते जाके वो वीडियोज़ नूं जरूर देखो। जो उपर तुहाडी स्क्रीन के उत्ते आई बटन का आइकन आ रहा, उस पर क्लिक करो तो प्लेलिस्ट से जाके सारिया वीडियोज़ देखो। बहुत ज़्यादा मैंने वीडियोज़ जो सेंड की हुई ने MCQ रिलेटेड, सब टाइटल रिलेटेड, वर्क रिलेटेड, वर्क नेम रिलेटेड और राइटर रिलेटेड भी कंटिन्यू चल रही नेगियां। तो तुसी उस वीडियो में जाके बहुत जरूर देखो, ये तुहाडे लिए हैल्पफुल होणगियां काफ़ी। हाँ जी, नैक्सट, हू रॉट द एसे द मैटाफिजिकल पोइट। द मैटाफिजिकल पोइट है जो एसे किसने लिखा है, आंसर है T.S. एलियट। बहुत इंपॉर्टेंट है T.S. एलियट का वर्क। सैमसन इज़ द प्रिजनर ऑफ। सैमसन इज़ द प्रिजनर ऑफ, तुहानूं नाम तो ही पता चल गया किस वर्क का है, ये है सैमसन एगोनिस्ट वर्क का, जो लिखा जिसका आंसर है, ये प्रिजनर कितों का सी, द फिलिस्टाइन्स का। ये रिटन किया गया है अपना जॉन कीट्स द्वारा लिखा, सॉरी जॉन मिल्टन द्वारा ये लिखा गया है। बहुत इंपॉर्टेंट वर्क है। पोप्स, पोप्स मतलब कि अलेक्जेंडर पॉप्स, एंड एपिसल टू डॉक्टर आर्बथनॉट इज आ सटायर ऑन। जो डॉक्टर एपिसल टू डॉक्टर आर्बथनॉट है जो अलेक्जेंडर पॉप द्वारा लिखा गया, किसते सटायर है जी, हाँ जी ये सटायर है जोसेफ एडिसन ते। बहुत ज़्यादा इंपॉर्टेंट है। हाँ जी, एक गल ना ट्रिक समझ लो, कुछ मर्जी समझो, जिन्ने भी एपिसल ने सारे ही ऑलमोस्ट अलेक्जेंडर पॉप के लिखे हुए हैं। तो वर्क भी आ सकता है कि किहड़ा इस वर्क का राइटर कौन है, जिसका वर्क का राइटर नहीं कोई नहीं है, तो अपना आंसर आ सकता उत्थे पॉप है, जिन्हें भी एपिसल ने ऑलमोस्ट। हाँ जी, नैक्सट, हू स्पीक्स इन फेवर ऑफ द एंशियन इन एन एसे ऑन ड्रामेटिक पॉजी। एन एसे ऑन ड्रामेटिक पॉजी दे विच, हाँ जी, एंशियन जो एशियंस ने उन्होंने फेवर के कौन बोल रहा है, क्रिटिस। ठीक है, क्रिटाइस भी कह सकते, जो भी कह सकते हैं, क्रिटिस बोल रहा है। उन्होंने फेवर के लिखने राइट किया गया यही वर्क जॉन ड्राइडन द्वारा। बहुत इंपॉर्टेंट वर्क है जॉन ड्राइडन का। ड्राइडन वाज एन अपॉर्चुनिस्ट। ठीक है, वो एक अपॉर्चुनिटी की वेट करता रहता सी, वो एक मतलब कि अपॉर्चुनिस्ट ताही करके उसका नाम बनया सीगा। हाँ जी, नैक्सट है द डंशियट इज़ बेस्ड ऑन। डंशियट किस दे उत्ते बेस्ड है, मैकफ्लैकनो दे उत्ते। डंशियट इज़ रिटन बाय अलेक्जेंडर पॉप। इन विच बुक डू द डवार्फ्स लीव। हाँ जी, तुहानूं पता ही चल गया होगा डवार्फ्स तो अपने राइटर ने जो डवार्फ्स ने की किस दे वर्क दे विच आया, जोनाथन स्विफ्ट के वर्क दे विच आया, किस दे विच आया, लिलीपुट दे विच। ठीक है, मेनली कि ने डवार्फ ने जो जोनाथन स्विफ्ट की बुक है जो उस दे विच लिलीपुट दे विच जो ने डवार्फ्स ने। हाँ जी, विच प्ले इज़ सैटायर ऑन गैलेंट्री एंड द कोर्ट लाइफ। कोर्ट लाइफ ते गैलेंट्री लाइफ, फैशनेबल लाइफ के उत्ते किस प्ले ने सटायर किया, सिंथनास रिबेल ने, रिटन बाय बेन जॉनसन। हाँ जी, इनटू हाउ मैनी बुक्स इज़ पैमिला। पैमिला कितनी बुक्स के राइट किया गया, 2 बुक्स के। पैमिला बहुत ज़्यादा इंपॉर्टेंट है, ये रिटन किया गया, इट इज़ रिटन बाय रिचर्डसन। ठीक है जी, सैमुअल रिचर्डसन द्वारा लिखा गया था। फील्डिंग्स फर्स्ट वर्क वाज। फील्डिंग का जो पहला वर्क है वो किया द मैस्कुरेड। बहुत ज़्यादा इंपॉर्टेंट है हैनरी फील्डिंग का। मुन्नू इज़ द सेंटर कैरेक्टर ऑफ द नॉवल। किहड़े नॉवल का मुन्नू सेंटर कैरेक्टर है, कुली का। कुली इज़ रिटन बाय मूलराज आनंद। प्रीफेस टू लिरिकल बैलड्स वाज पब्लिश्ड इन। हाँ जी, ध्यान रखियो पेपर के अक्सर गलती करते हैं, ये रिलेटेड क्वेश्चन आता ही आता, पहला भी आ चुका है। लिरिकल बैलड्स नहीं है, प्रीफेस टू लिरिकल बैलड्स है। जो लिरिकल बैलड्स है वो है पब्लिश्ड 1798 के 1798 के। ये प्रीफेस टू लिरिकल बैलड है। इस तो बाद लिरिकल बैलड फ्रंट के उत्ते प्रीफेस ऐड किया गया, ये पब्लिश्ड होया 1800 के 1800 के पब्लिश्ड होया। और लिरिकल बैलड्स है जो पब्लिश्ड होया 1798 के।
ਇਹ ਕੋਲੈਬੋਰੇਸ਼ਨ ਦੇ ਵਿੱਚ ਲਿਖਿਆ ਗਿਆ, ਇਹ S.T. ਕੋਲਰਿਜ ਪਲੱਸ ਵਿਲੀਅਮ ਵਰਡਸਵਰਥ ਨੇ ਮਿਲ ਕੇ ਲਿਖਿਆ ਗਾ। ਇਸ ਦੀ ਪੂਰੀ ਡਿਟੇਲ ਹੈ ਜੋ ਪ੍ਰੀਫੇਸ ਟੂ ਲਿਰਿਕਲ ਬੈਲੇਡਸ ਦੀ ਮੈਂ ਆਲਰੇਡੀ ਵਿਲੀਅਮ ਵਰਡਸਵਰਥ ਦੀ ਔਰ S.T. ਕੋਲਰਿਜ ਦੀ ਵੀਡੀਓ ਅਪਲੋਡ ਕਰ ਚੁੱਕੀ ਹਾਂ, ਉਸ ਦੇ ਵਿੱਚ ਫੁੱਲੀ ਡਿਟੇਲ ਆ, ਉੱਥੇ ਜਾ ਕੇ ਪੜ੍ਹੋ। ਇਸ ਦੇ ਵਿੱਚ ਕੁਐਸਚਨ 101% ਆਉਂਦਾ ਹੀ ਆਉਂਦਾ ਪੇਪਰ ਦੇ ਵਿੱਚ। ਵੈਨ ਵਾਜ਼ ਕੁਬਲਾ ਖਾਨ ਪਬਲਿਸ਼ਡ? ਕੁਬਲਾ ਖਾਨ ਇਜ਼ ਰਿਟਨ ਬਾਈ S.T. ਕੋਲਰਿਜ। ਇਹ ਕਦੋਂ ਪਬਲਿਸ਼ਡ ਹੋਇਆ? ਬਹੁਤ ਇੰਪੋਰਟੈਂਟ ਹੈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੋਊਗਾ, ਇਸ ਦੇ ਬਾਰੇ ਪਹਿਲਾਂ ਪੜ੍ਹ ਚੁੱਕੇ ਹਾਂ ਆਪਾਂ। 1816 ਦੇ ਵਿੱਚ ਇਹ ਪਬਲਿਸ਼ਡ ਹੋਇਆ। ਹਾਊ ਮੈਨੀ ਕੈਂਟੋਸ ਆਰ ਇਨ ਡੌਨ ਜੌਨ? ਕੈਂਟੋਸ ਮਤਲਬ ਕਿ ਪਾਰਟਸ, ਕਿੰਨੇ ਪਾਰਟਸ ਦੇ ਵਿੱਚ ਜੋ ਮੇਨਲੀ ਜੋ ਕੈਂਟੋਸ ਨੇ ਜੋ ਡੌਨ ਜੌਨ ਦੇ ਕਿੰਨੇ ਨੇਗੇ? 17 ਜੋ ਨੇ ਕੈਂਟੋਸ ਨੇ ਡੌਨ ਜੌਨ ਦੇ। ਨੈਕਸਟ ਕੁਐਸਚਨ, ਵੈਨ ਵਾਸ ਓਡੋਨਿਸ ਪਬਲਿਸ਼ਡ? ਓਡੋਨਿਸ ਕਦੋਂ ਪਬਲਿਸ਼ਡ ਹੋਇਆ? ਇਹ ਰਿਟਨ ਹੈਗਾ ਪੀ.ਵੀ. ਸ਼ੈਲੀ ਦੁਆਰਾ, ਪਬਲਿਸ਼ਡ ਇਨ 1821 ਦੇ ਵਿੱਚ ਇਹ ਪਬਲਿਸ਼ਡ ਹੋਇਆ, 1821 ਦੇ ਵਿੱਚ। ਦ ਮੌਂਕ ਆ ਰੋਮਾਂਸ ਨਾਵਲ ਇਜ਼ ਰਿਟਨ ਬਾਈ? ਜਾਂ ਮੌਂਕ ਹੈ ਜੋ ਇੱਕ ਨਾਵਲ ਹੈ ਜਿਹਦਾ ਸਬਟਾਈਟਲ ਹੈ ਰੋਮਾਂਸ, ਇਹ ਕਿਸ ਦੁਆਰਾ ਲਿਖਿਆ ਗਿਆ? M.G. ਲੈਵਿਸ, ਮੈਥਿਊ ਗ੍ਰੈਗਰੀ ਲੈਵਿਸ ਤੁਹਾਡੇ ਵਰਕ ਦੇ ਵਿੱਚ ਹੈਗਾ, ਕਾਫੀ ਜ਼ਿਆਦਾ ਛੋਟਾ ਰਾਈਟਰ ਹੈਗਾ, ਲੈਂਥ ਘੱਟ ਹੈ ਇਹਦੇ ਵਰਕਸ ਦੀ। ਕੀਟਸ ਵਾਜ਼ ਅ ਸਰਜਨ। ਦ ਓਰੀਜਨਲ ਟਾਈਟਲ ਆਫ ਪ੍ਰਾਈਡ ਐਂਡ ਪ੍ਰੀਜੁਡਾਈਸ? ਪ੍ਰਾਈਡ ਤੇ ਪ੍ਰੀਜੁਡਾਈਸ ਦਾ ਓਰੀਜਨਲ ਟਾਈਟਲ ਕੀ ਹੈਗਾ? ਫਰਸਟ ਇੰਪ੍ਰੈਸ਼ਨ। ਪ੍ਰਾਈਡ ਐਂਡ ਪ੍ਰੀਜੁਡਾਈਸ ਇਜ਼ ਰਿਟਨ ਬਾਈ ਜੇਨ ਆਸਟਨ, ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇਸ ਦਾ ਸਬ ਟਾਈਟਲ ਓਰੀਜਨਲ ਟਾਈਟਲ ਬਹੁਤ ਜ਼ਿਆਦਾ ਪੁੱਛਿਆ ਜਾਂਦਾ, ਇਸ ਦੇ ਜੋ ਵਰਕ ਨੇ ਉਸਦੇ ਓਰੀਜਨਲ ਟਾਈਟਲ ਕਾਫੀ ਨੇ ਇੰਪੋਰਟੈਂਟ ਨੇ। ਹਾਂਜੀ, ਸਿੰਥਨਾ ਇਜ਼ ਅ ਕੈਰੈਕਟਰ ਇਨ? ਸਿੰਥੀਆ ਕਿਸ ਦਾ ਕੈਰੈਕਟਰ ਹੈ? ਐਂਡੀਮਿਓਨ ਦਾ, ਠੀਕ ਹੈ ਜੀ। ਐਂਡੀਮਿਓਨ ਇਜ਼ ਰਿਟਨ ਬਾਈ ਜੌਨ ਕੀਟਸ। ਵਿਚ ਨਾਵਲ ਵਾਜ਼ ਪ੍ਰੇਜ਼ਡ ਬਾਈ ਗੌਥ? ਗੌਥ ਦੁਆਰਾ ਕਿਹੜਾ ਨਾਵਲ ਹੈ ਜੋ ਪ੍ਰੇਜ਼ ਕੀਤਾ ਗਿਆ? ਵੈਬਰਲੇ ਇਜ਼ ਰਿਟਨ ਬਾਈ ਵਾਲਟਰ ਸਕੌਟ ਦੁਆਰਾ, ਬਹੁਤ ਇੰਪੋਰਟੈਂਟ ਹੈ। ਵਿਚ ਨਾਵਲ ਆਫ ਮੈਰੀ ਸ਼ੈਲੀ ਅਟੈਕਸ ਨੈਪੋਲੀਅਨ? ਹਾਂਜੀ, ਮੈਰੀ ਸ਼ੈਲੀ ਦਾ ਕਿਹੜਾ ਵਰਕ ਹੈ ਜੋ ਨਾਵਲ ਹੈ ਜੋ ਨੈਪੋਲੀਅਨ ਦੇ ਉੱਤੇ ਅਟੈਕ ਕਰਦਾ ਗਾ? ਵਲਪਰਗਾ, ਬਹੁਤ ਇੰਪੋਰਟੈਂਟ ਹੈ ਜੀ। ਵਿਚ ਪੋਮ ਆਫ ਲੀ ਹੰਟ ਹੈਜ਼ ਦਾ ਓਰੀਜਨਲ ਟਾਈਟਲ ਵੌਂਟ ਯੂ? ਹਾਂਜੀ, ਲੀ ਹੰਟ ਦੇ ਕਿਹੜੇ ਪੋਇਮ ਦਾ ਓਰੀਜਨਲ ਟਾਈਟਲ ਹੈ ਜੋ ਲੈਂਡੀਆ? ਹਾਂਜੀ, ਜੈਨੀ ਕਿਸਡ ਮੀ। ਇਸ ਦੀ ਇਹੀ ਇੰਪੋਰਟੈਂਟ ਗੱਲ ਹੈ, ਜ਼ਿਆਦਾ ਇਸ ਨੂੰ ਡਿਟੇਲ 'ਚ ਪੜ੍ਹਨ ਦੀ ਲੋੜ ਨਹੀਂ ਹੈਗੀ। ਵਟ ਇਜ਼ ਦ ਸਬ ਟਾਈਟਲ ਆਫ ਮਾਰੀਆ? ਮਾਰੀਆ ਦਾ ਸਬ ਟਾਈਟਲ ਕੀ ਹੈ? ਦ ਰੋਂਗਸ ਆਫ ਵੀਮੈਨ, ਮੋਸਟ ਇੰਪੋਰਟੈਂਟ, written by Mary Wollstonecraft. Which is the best year of Alfred Tennyson? Alfred Tennyson ਦਾ ਜੋ best year ਕਿਹੜਾ ਗਾ? 1850। ਹਾਂਜੀ, 1850 ਕਿਉਂ ਇਸ ਦਾ best year ਹੈ? ਕਿਉਂਕਿ 1850 ਦੇ ਵਿੱਚ ਜੋ ਲਾਰਡ ਅਲਫਰਡ ਟੈਨੀਸਨ ਨੇ ਜੋ ਉਹ ਕੀ ਬਣੇ ਸੀ? ਪੋਇਟ ਲੌਰੀਏਟ ਬਣੇ ਸੀ 1850 ਤੋਂ ਲੈ ਕੇ 1892 ਤੱਕ, ਠੀਕ ਹੈ ਜੀ। ਇਹ ਪੋਇਟ ਲੌਰੀਏਟ ਬਣੇ ਸੀ, ਤਾਂ ਕਰਕੇ ਇਹ ਈਅਰ ਹੈ ਜੋ ਆਪਣਾ ਕੀ ਹੈ ਟੈਨੀਸਨ ਦਾ ਜੋ ਬੈਸਟ ਈਅਰ ਹੈ। ਨੈਕਸਟ ਕੁਐਸਚਨ, whom did Browning marry? Browning, ਰੋਬਰਟ ਬਰਾਉਨਿੰਗ ਜੋ ਤੁਹਾਡਾ ਰਾਈਟਰ, ਉਸਦੀ ਮੈਰਿਜ ਕਿਸ ਨਾਲ ਹੋਈ? ਐਲਿਜ਼ਾਬੈਥ ਬੈਰਟ ਨਾਲ। ਥੋਮਸ ਹਾਰਡੀ ਬਿਲੀਵਸ ਇਨ? ਥੋਮਸ ਹਾਰਡੀ ਕਿਸ 'ਚ ਬਿਲੀਵ ਕਰਦਾ ਸੀ? ਫੇਟ ਐਂਡ ਚਾਂਸ ਦੇ ਵਿੱਚ, ਇੰਪੋਰਟੈਂਟ ਹੈ ਇਹ ਵੀ ਕੁਐਸਚਨ। ਇਨਟੂ ਹਾਊ ਮੈਨੀ ਵੋਲੀਅਮਸ ਇਜ਼ ਸਾਰਟਰ ਰਿਸਾਰਟਰ ਡਿਵਾਈਡਡ? ਕਿੰਨੀਆਂ ਵੋਲੀਅਮਸ ਦੇ ਵਿੱਚ ਹੈ ਜੋ ਸਾਰਟਰ ਰਿਸਾਰਟਰ ਡਿਵਾਈਡ ਹੈਗਾ? 3 ਵੋਲੀਅਮ ਦੇ ਵਿੱਚ। ਹਾਊ ਮੈਨੀ ਐਸੇਜ਼ ਆਰ ਇਨ ਐਪਰੀਸੀਏਸ਼ਨਸ? ਐਪਰੀਸੀਏਸ਼ਨ ਦੇ ਵਿੱਚ ਕਿੰਨੇ ਐਸੇ ਨੇ? 6। ਵਿਚ ਵਰਕ ਅਟੈਕਸ ਦਾ ਰੈਨੇਸੈਂਸ ਆਰਟ? ਰੈਨੇਸੈਂਸ ਆਰਟ ਦੇ ਉੱਤੇ ਕਿਹੜਾ ਅਟੈਕ ਕਰਦਾ ਗਾ? ਦ ਸਟੋਨਸ ਆਫ ਵੈਨਿਸ। ਦ ਸਟੋਨ ਆਫ ਵੈਨਿਸ ਹੈ ਜੋ ਇਸ ਦੇ ਉੱਪਰ ਅਟੈਕ ਕਰਦਾ। ਹਿੰਡਲੇ ਇਜ਼ ਕੈਰੈਕਟਰ ਇਨ? ਹਿੰਡਲੇ ਕਿਸ ਦਾ ਕਰੈਕਟਰ? ਵੂਦਰਿੰਗ ਹਾਈਟਸ ਦਾ, ਰਿਟਨ ਬਾਈ ਐਮਿਲੀ ਬ੍ਰੌਂਟੇ। ਬ੍ਰੌਂਟੇ ਸਿਸਟਰ ਦੇ ਵਿੱਚੋਂ ਐਮਿਲੀ ਬ੍ਰੌਂਟੇ ਰਾਈਟ ਕੀਤਾ ਹੈ। ਵੈਨ ਵਾਜ਼ ਹਾਰਡ ਟਾਈਮਸ ਪਬਲਿਸ਼ਡ? ਹਾਰਡ ਟਾਈਮ ਕਦੋਂ ਪਬਲਿਸ਼ਡ ਹੋਇਆ? 1854 ਦੇ ਵਿੱਚ, 1854 ਦੇ ਵਿੱਚ। ਮੋਸਟ ਇੰਪੋਰਟੈਂਟ ਵਰਕ ਹੈਗਾ। ਹਾਂਜੀ ਸਟੂਡੈਂਟਸ, ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਆ, ਕੁਐਸਚਨ ਪਸੰਦ ਆ ਰਹੇ ਨੇਗੇ, ਠੀਕ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ ਆਪਣੇ ਫਰੈਂਡਸ ਨਾਲ, ਤਾਂ ਜੋ ਨੀਡੀ ਵਨਸ ਨੇ ਉਸ ਦੇ ਤੱਕ ਹੈਲਪ ਪਹੁੰਚ ਸਕੇ। ਸਾਡੀ ਫ੍ਰੀ ਆਫ ਕੋਸਟ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿੰਨੀਆਂ ਵੀ ਵੀਡੀਓਜ਼ ਨੇ, ਅਪਕਮਿੰਗ ਵੀਡੀਓਜ਼ ਵੀ ਨੇ, ਸਾਰਾ ਕੁਛ ਫ੍ਰੀ ਮਟੀਰੀਅਲ ਹੈ, ਔਥੈਂਟਿਕ ਮਟੀਰੀਅਲ ਹੈਗਾ। 1% ਸ਼ੋਰਟੀ ਹੈ ਕਿ ਤੁਸੀਂ ਜੇ ਕਰੋ ਤਾਂ ਤੁਹਾਨੂੰ ਸਕਸੈਸ ਜ਼ਰੂਰ ਮਿਲੇਗੀ, ਠੀਕ ਹੈ ਜੀ। ਕਮੈਂਟ ਜ਼ਰੂਰ ਕਰਿਆ ਕਰੋ, ਹੌਸਲਾ ਵਧਾਈ ਜ਼ਰੂਰ ਕਰਿਆ ਕਰੋ। ਹਾਂਜੀ, ਮੂਵ ਟੂ ਨੈਕਸਟ। ਥੈਂਕ ਯੂ। ਲਾਈਕ, ਸ਼ੇਅਰ, ਸਬਸਕ੍ਰਾਈਬ ਨਾਓ।